ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਣੀ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਮਨਦੀਪ ਕੌਰ ਨਿੱਘਾ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਜਿਵੇਂ ਕਿ ਇੱਕ ਬਾਣੀ ਚੈਨਲ ਦੀ ਕੋਸ਼ਿਸ਼ ਹੈ ਕਿ ਵਕਤ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਦਿਦਾਰੇ ਕਰਵਾਏ ਜਾਣ, ਜਿੱਦਾਂ ਕਿ ਹੁਣ ਸਾਡੇ ਵੀਰ ਸੁਖਮੀਤ ਸਿੰਘ ਜੀ, ਜਿਹੜੇ ਸਾਡੇ ਕਸ਼ਮੀਰ ਤੋਂ ਇੱਕ ਬਾਣੀ ਚੈਨਲ ਦੀ ਟੀਮ ਦਾ ਹਿੱਸਾ ਨੇ, ਉਹਨਾਂ ਦੀ ਕੋਸ਼ਿਸ਼ ਦੇ ਰਾਹੀਂ ਆਪਾਂ ਕਸ਼ਮੀਰ ਦੇ ਵਕਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਦੇ ਹਾਂ, ਤੇ ਨਾਲ ਹੀ ਰੋਜ਼ਾਨਾ ਹੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਰਹਿਰਾਸ ਸਾਹਿਬ ਦੇ ਦੀਵਾਨਾਂ ਦੇ ਵਿੱਚ ਜਿਹੜੀ ਸ਼ਮੂਲੀਅਤ ਕਰੀਏ, ਕਸ਼ਮੀਰ ਤੋਂ ਜਿਹੜਾ ਲਾਈਵ ਸਿੱਧਾ ਪ੍ਰਸਾਰਣ ਤੁਸੀਂ ਗੁਰਦੁਆਰਾ ਸਾਹਿਬ ਤੋਂ ਰਹਿਰਾਸ ਸਾਹਿਬ ਦੇ ਦੀਵਾਨਾਂ ਦਾ ਜਿਹੜਾ ਵੇਖਦੇ ਹੋ, ਤਾਂ ਹੁਣ ਵੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਮਹਿਜੂਰ ਨਗਰ, ਜਿੱਥੇ ਹੁਣ ਰਹਿਰਾਸ ਸਾਹਿਬ ਦੇ ਦੀਵਾਨ ਨੇ, ਤੇ ਆਪਾਂ ਸਾਰੇ ਹੀ ਵਾਹਿਗੁਰੂ ਪਰਮਾਤਮਾ ਦੀ ਮਿਹਰ ਦੇ ਨਾਲ ਉਹਨਾਂ ਰਹਿਰਾਸ ਸਾਹਿਬ ਦੇ ਦੀਵਾਨਾਂ ਦੇ ਵਿੱਚ ਸ਼ਮੂਲੀਅਤ ਕਰਾਂਗੇ। ਮਹਲਾ ਪੰਜਵਾਂ ਕਾਇ ਰੇ ਮਨ ਚਿਤਵੇ ਉਦਮ ਜਾਂ ਆਏ ਹਰ ਹਰ ਜੀਉ ਪਰਿਆ ਤੈ ਪਥਰ ਮੈਂ ਜੰਤ ਪਾਏ ਤਾਂ ਕਰ ਜਿਕ ਅਗੇ ਕਰ ਤਰਿਆ ਮੇਰੇ ਮਾਧੋ ਜੀ ਸਾਧ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਸ਼ਟ ਹਰਿਆ ਰਾਹੁ ਜਨ ਪਿਤਾ ਲੋਕ ਸੁਤ ਬਿਨੰਤਾ ਕੋਈ ਨਾ ਕਿਸ ਕੀ ਤਰਿਆ ਸਿਰ ਸਿਰ ਜਿਕ ਸਭਾਏ ਠਾਕੁਰ ਕਾਏ ਮਨ ਪੋ ਕਰਿਆ ਊੜੇ ਊੜਾਵੇ ਸੇ ਕੋਸਾ ਜਿਸ ਪਾਛੇ ਬਛਰੇ ਛਰਿਆ ਤਿਨ ਕੌਣ ਖਲਾਵੇ ਕੌਣ ਜਗਾਵੇ ਮਨ ਮੇ ਸਿਮਰਨ ਕਰਿਆ ਸਾਮਨੇ ਦਾਨ ਦਸ ਅਸੀ ਦਾਨ ਠਾਕੁਰ ਕਰਤ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਇਹਨਾਂ ਤਿਨ ਪਾਰਾ ਹਵਰਿਆ ਰਾਗਾ ਸਾ ਮਹਿਲਾ ਚੌਥਾ ਸੋ ਪੁਰਖ ਏਕ ਓਂਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਪਾਰਾ ਸਭ ਤਿਆਵੇ ਸਭ ਤਿਆਵੇ ਤੁਜੀ ਹਰ ਸੱਚੇ ਸਿਰਜਣਹਾਰਾ ਸਾਹਿਬ ਜੀ ਤੁਮਾਰੇ ਜੀ ਤੂੰ ਜੀਆ ਕਾ ਦਾਤਾਰਾ ਹਰ ਤਿਆ ਹੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰਿ ਆਪੇ ਠਾਕਰ ਹਰਿ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਤਰ ਸਭ ਨਿਅੰਤਰ ਜੀ ਹਰੇ ਕੋ ਪੁਰਖ ਸਮਾਣਾ ਇਕ ਦਾਤੇ ਪੁਖਾਰੀ ਜੀ ਸਭ ਤੇਰੇ ਚੋਜ ਵਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਉਹ ਤੁਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵੇ ਤੁਜੀ ਜਨ ਨਾਨਕ ਤਿਨ ਕੁਰਬਾਣਾ ਹਰ ਤਿਆਵੇ ਤੁਜੀ ਸੇ ਜਨ ਜੁਗ ਸੁਖ ਜੁਗ ਮੈਂ ਸੁਖ ਵਾਸੀ ਸੇ ਮੁਕਤ ਪੈ ਜਿਨ ਹਰ ਤਿਆਇਆ ਜੀ ਤਿਨ ਟੁੱਟੀ ਜਮ ਕੀ ਫਾਸੀ ਜਿਨ ਨਿਰਪੋ ਜਿਨ ਹਰ ਨਿਰਪੋ ਤਿਆਇਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਮੇਰਾ ਹਰ ਜੀ ਤੇ ਹਰਾ ਰੂਪ ਸਮਾਸੀ ਸੇ ਤਨ ਜਿਨ ਹਰ ਤਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਪਿੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਚਲਾਮ ਤੁਜੀ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਕਰੇ ਹਰ ਪੂਜਾ ਜੀ ਤਪ ਤਾਪੇ ਜਪੇ ਬੇਅੰਤਾ ਤੇਰੀ ਅਨੇਕ ਪੜੇ ਬੋ ਸਿਮਰ ਸਾਧੁ ਜੀ ਕਰ ਕਿਰਿਆ ਕਟ ਕਰਮ ਕਰੰਤਾ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਦਿ ਪੁਰਖ ਅਪਰਨ ਪੁਰ ਕਰਤਾ ਜੀ ਤੁਜੇ ਵੜ ਅਵਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨੇ ਚਲ ਕਰਤਾ ਸੋਈ
ਦੁੱਧ ਆਪੇ ਪਾਵੇ ਸੋਈ ਵਰਤੇ ਜੀ, ਤੂੰ ਆਪੇ ਕਰੇ ਸੋਈ। ਦੁੱਧ ਆਪੇ ਸ੍ਰੀ ਸਭ ਪਾਈ ਜੀ, ਦੁੱਧ ਆਪੇ ਸ੍ਰੀ ਸਭ ਗੋਈ। ਜਨ ਨਾਨਕ ਗੁਣ ਗਾਵੇ ਕਰਤੇ ਕਹਿ ਜੀ, ਜੋ ਸਭ ਸੇਖਾ ਜਾਣੋਈ। ਆਸਾ ਮਹਿਲਾ ਚੌਥਾ, ਤੂੰ ਕਰਤਾ ਸਚਾਰ ਮੈਂ ਡਸਾਈ, ਜੋ ਤੋਂ ਪਾਵੇ ਸੋਈ ਥੀਸੀ। ਜੋ ਤੂੰ ਦੇ ਸੋਈ ਹੋ ਪਾਈ ਰਾਹਉ, ਤਾਪ ਤੇਰੀ ਤੂੰ ਸਭਨੀ ਤੇ ਆਇਆ। ਜਿਸ ਤੂੰ ਕਿਰਪਾ ਕਰੇ ਤਿੰਨਾ ਵਰਤਨ ਪਾਇਆ, ਗੁਰਮੁਖ ਲਾਦਾ ਮਨ ਮੁਖ ਗਵਾਇਆ। ਤੂੰ ਆਪ ਵਿਛੋੜਿਆ ਆਪੂ ਮਿਲਾਇਆ, ਤੂੰ ਦਰਿਆਉ ਸਤੂ ਜੀ ਮਾਏ, ਤੁਝ ਮੈਂ ਦੂਜਾ ਕੋਈ ਨਾਏ। ਜੇ ਜਾ ਸਭ ਤੇਰਾ ਖਿਲ, ਪੇ ਜੋਗ ਮਿਲ ਵਿਛੜਿਆ, ਤੈਨ ਜੋਗੀ ਮਿਲ ਜਿਸਨੂੰ ਤੂੰ ਜਾਣੇ, ਤੂੰ ਹੀ ਜਨ ਜਾਣੇ। ਹਰ ਗੁਣ ਸਾਧੀ ਅੱਖ ਵਿਖਾਣੇ, ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ, ਤੁਦ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੀ ਜਾਣੇ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹਿਲਾ ਪਹਿਲਾ, ਇਤ ਸਰਵੇ ਪਿਲੇ ਨਵਾਸਾ, ਪਾਣੀ ਪਾਵ ਤਿਨੀ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਆਮ ਦੇਖਾ ਤਾਂ ਡੂਬਿਆ ਲੈ। ਮਨ ਏਕ ਨ ਚਿਤ ਸਮੂੜ ਮਨਾ, ਹਰ ਬਿਸਰ ਤੇਰੇ ਗੁਣ ਗਲਿਆ ਰਾਹਉ। ਨਾਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਕਤਾ ਜਨ ਪਿਆ। ਪਣਵਤ ਨਾਨਕ ਤਿਨ ਕੀ ਸ਼ਰਨਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹਿਲਾ ਪੰਜਵਾਂ, ਏ ਪ੍ਰਾਪਤ ਮਾਨੁਕ ਦੇਵਰੀਆ, ਗੋਬਿੰਦ ਮਿਲਣ ਕੀਏ ਤਿਰ ਵਰਿਆ। ਅਵਰ ਕਾਜ ਤੇਰਾ ਕਿਤੇ ਨਕਾਮ, ਮਿਲ ਸਾਧ ਸੰਗਤ ਪਜ ਕੇ ਬਨਾਮ। ਤਰ ਜਾਮ ਲਗ ਪੋਜ ਤਰਨ ਕੈ, ਜਨਮ ਬ੍ਰਿਤਾ ਜਾਤ ਰੰਗ ਮਾਇਆ ਕੇ ਰਾਹਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕੋ ਨਾਨਕ ਅਮ ਨੀਚ ਕਰਮਾ, ਚਰਨ ਪਰੇ ਕੀ ਰਾਖੂ ਸ਼ਰਮਾ। ਕਵਿਓ ਬਾਚੀ ਬੇਨਤੀ ਚੋਪਾਈ, ਪਾਤਸ਼ਾਹੀ ਦਸਵੀਂ ਅਮਰੀ ਕਰੋ ਹੱਥ ਦੇ ਰਛਾ। ਪੂਰਨ ਹੋਏ ਚਿਤ ਕੀ ਇੱਛਾ, ਜੋ ਚਰਨ ਮਨ ਰੇ ਹਮਾਰਾ, ਆਪਣਾ ਜਾਨ ਕਰੋ ਪ੍ਰਿਤ ਪਾਰਾ। ਅੰਮ੍ਰਿਤ ਸਭੇ ਤੁਮ ਕਾਓ, ਆਪਾ ਦੇ ਮੈਂ ਬਚਾਓ। ਸੁਖੀ ਬਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਮੋਰ ਅੱਛਾ ਨਿਜ ਕਰ ਦੇ ਕਰੀਐ, ਤਾ ਬੈਰਨ ਕੋ ਆਜ ਸਿੰਗਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰੇ ਪਿਆਸਾ। ਤੁਮੇ ਛਾੜ ਕੋਈ ਅਵਰ ਨ ਤਿਆਓ, ਜੋ ਵਰ ਚਾਓ ਸੋ ਤੁਮ ਤੇ ਪਾਓ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਮਾਰੇ ਮਾਰੀਐ। ਆਪ ਆਦੇ ਮੁਝੇ ਅਭਰੀਐ, ਮਰਨ ਕਾਲ ਕਾ ਤ੍ਰਾਸ ਨਵਰੀਐ। ਪੂਜੋ ਸਦਾ ਹਮਾਰੇ ਪਛਾ, ਤਰੀਆ ਤੂੰ ਜੋ ਕਰਿਓ ਰਛਾ। ਰਾਖ ਲਿਆ ਮੋਏ ਰਾਖ ਨਿਹਾਰੇ, ਸਾਹਿਬ ਸੰਤ ਸਾਏ ਪਿਆਰੇ। ਦੀਨ ਬਾਦ ਦੁਸ਼ਟ ਨਿਕੇ ਹੰਤਾ, ਤੁਮੋ ਪੁਰੀ ਚਤੁਰ ਦਸ ਕੰਤਾ। ਕਾਲ ਪਾਏ ਬ੍ਰਹਮੰਬ ਪੁਤਰਾ, ਕਾਲ ਪਾਏ ਸੂਜੂ ਅਵਤਾਰਾ। ਕਾਲ ਪਾਏ ਕਰ ਬਿਸਨ ਪ੍ਰਕਾਸਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸ਼ੁ ਕੀਓ, ਪੇਦ ਰਾਜ ਬ੍ਰਹਮਾ ਜੂਠੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤੈ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੇਤ ਜਚਨ ਉਪਜਾਇਓ। ਆਦਿ ਅੰਤ ਕੇ ਅਵਤਾਰਾ, ਤੁਈ ਗੁਰੂ ਸਮਝੋ ਹਮਾਰਾ।
ਨਮਸਕਾਰ ਤਿਜੀ ਕੁਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ, ਸੇਵ ਕੁਨ ਕੋ ਸੇ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਾਤ ਕੀਆ, ਕਾਟ ਕਾਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ, ਚਿੱਟੀ ਤੇ ਕੁੰਚਰ ਅਸਤੂਲਾ, ਤਾ ਪਰ ਕਿਰਪਾ ਦਿਸ ਕਰ ਫੂਲਾ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ, ਏਕ ਏਕ ਕੀ ਪੀਰ ਪਛਾਨੇ, ਕੱਟ ਕੱਟ ਕੇ ਪਟ ਪਟ ਕੀ ਜਾਣੇ, ਜਪ ਉਦੇ ਕਰ ਕਰਾ ਕਰ ਤਾਰਾ, ਪ੍ਰਜਾ ਤਰ ਤਬ ਦੇ ਅਪਾਰਾ, ਜਪ ਆ ਕਰ ਕਰ ਤੂੰ ਕਬੂ, ਤੂੰ ਮੈਂ ਮਿਲ ਦੇ ਤਰ ਸਬੂ, ਜੇਤੇ ਬਦਨ ਸ੍ਰਿਸ਼ਟਾ ਬੁਤਾਰੇ, ਆਪ ਆਪਣੀ ਭੂਤ ਉਚਾਰੇ, ਤੁਮ ਸਾਬੀ ਤੇ ਰਤਨ ਰਾਲਮ, ਜਾਨਤ ਬੇਦ ਭੇਦ ਰਾਲਮ, ਨਰ ਨਿਕਾਰ ਨਿਰਭਕਾਰ ਨਿਲੰਬ, ਆਦ ਅਨਿਲ ਅਨਾਦ ਸੰਭ, ਤਾਂ ਕਾਬੂ ਅਚਾਰਤ ਪੇਦਾ, ਜਾ ਕੋ ਭੇਵ ਨ ਪਾਵਤ ਵੇਦਾ, ਤਾਂ ਕੋ ਕਰ ਪਾਨ ਅਨੁਮਾਨਤ, ਮਾਂ ਮੂੜ ਕਾ ਭੇਦ ਨ ਜਾਣਤ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚਿੰਤ ਨ ਪਿਉ, ਆਪ ਆਪਣੀ ਬੁਧੈ ਜੇਤੀ, ਬਰਨਤ ਪਿੰਨ ਪਿੰਨ ਤੋਈ ਤੇਤੀ, ਤੁਮਰਾ ਲਖਨ ਜੈ ਪਸਾਰਾ, ਕੇ ਬਿ ਸਜਾ ਪ੍ਰਿਥਮ ਸੰਸਾਰਾ, ਏਕੇ ਰੂਪ ਅਨੂਪ ਸਰੂਪਾ, ਰੰਕ ਪਿਉ ਰਵ ਕਈ ਪੂਪਾ, ਅੰਡੇ ਜੇ ਰਸੇ ਤਜ ਕੀਨੀ, ਉਤਪੁਜ ਖਾਨ ਬੋ ਰਜ ਦੀਨੀ, ਕੋ ਫੂਲ ਰਾਜਾ ਹੋਵੇ ਬੈਠਾ, ਕੋ ਸਮਿਟ ਪਿਓ ਸਿੰਕਰ ਇਕੱਠਾ, ਸਗਰੀ ਸ੍ਰਿਸ ਦਿਖਾਇ ਅਚੰਬੋ, ਆਜ ਗਾ ਸਰੂਪ ਸੰਭੋ, ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਅਬਾਰ ਅਸਿੱਖ ਸਿੰਗਰੋ, ਦੂ ਜੇਤੇ ਉਠਵੰਤ ਉਤਪਾਤਾ, ਸਕਲ ਮੇਚ ਕਰੂਣ ਕਾਤਾ, ਜੇ ਅਸਤੁਤ ਅਵਸਰ ਨੀ ਪਰੇ, ਤਿਨਕੇ ਦੁਸ਼ਟ ਦੁਖ ਤਵੇ ਮਰੇ, ਪੁਰਖ ਜਵਨ ਪਗ ਪਰੇ ਤਿਆਰੇ, ਤਿਨਕੇ ਤੁਮ ਸੰਕਟ ਸਭ ਤਾਰੇ, ਜੋ ਕਾਲ ਕੋ ਇੱਕ ਵਾਰ ਤਿਆਏ ਹੈ, ਤਾਂ ਕੇ ਕਾਲ ਨਿਕਟ ਨ ਹੈ, ਰਚਾ ਵੇ ਤਾਈ ਸਭ ਕਾਲਾ, ਦੁਸ਼ਟਰ ਸਤਰੇ ਤਤਕਾਲਾ, ਕਿਰਪਾ ਦੇ ਸੰਜੈ ਨਿਆਰੂ, ਤਾਂ ਕੇ ਤਾਪ ਤੁਨਕ ਮੋਹਰੂ, ਰਿਦ ਸਿਧ ਕਰ ਮੂ ਸਭ ਹੋਈ, ਦੂਸਰਾ ਚੁ ਸਕੇ ਨ ਕੋਈ, ਏਕ ਬਾਰ ਜਿਨ ਤੁਮੇ ਸੰਵਾਰਾ, ਕਾਲ ਪਹੁੰਚਤੇ ਤਾਂ ਉਬਾਰਾ, ਜਿਨਰ ਨਾਮ ਤਿਆਰੋ ਕਹਾ, ਦਾਰ ਦੁਸ਼ਟ ਦੁਖ ਤੇਰਾ, ਥੜਕੇ ਤੁਮੇ ਸ਼ਰਨ ਤਿਆਰੀ, ਆਪ ਆ ਦੇ ਲਿਓ ਉਬਾਰੀ, ਸਰਬ ਟੋਰ ਮੋ ਸਾਈ, ਦੁਸ਼ਟ ਦੁਖ ਤੇ ਲਿਓ ਬਚਾਈ, ਸੋਇਆ ਪਾਏਂਗੇ ਜਪ ਤੇ ਤੁਮਰੇ, ਤਾਪ ਤੇ ਕੋ ਅਤਰਿਨੀ ਆਨੁ, ਰਾਮ ਰਹੀਬ ਪੁਰਾਨ ਕੁਰਾਨੁ, ਅਨੇਕ ਕੇ ਮਤ ਏਕ ਨ ਮਾਨਿਉ, ਸਿਮਰਤ ਸਾਸਤ੍ਰ ਬੇਦ ਸਭੇ, ਵੋ ਭੇਦ ਕੇ ਅਮ ਏਕ ਨ ਜਾਨਿਉ, ਸ੍ਰੀ ਅਸ ਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਏ ਬਖਾਨਿਉ, ਦੋਇਰਾ ਸਗਲ ਦੁਆਰ ਕੋ ਛਾਡ ਕੇ, ਗੇਹੋ ਤੁਆਰੋ ਦੁਆਰ, ਬਾਏਂਗੇ ਕੀ ਲਾਜ ਅਸ, ਗੋਬਿੰਦ ਦਾਸ ਤੁਆਰ, ਰਾਮ ਕਲੀ ਮਹਿਲਾ ਤੀਜਾ ਆਨੰਦ, ਇੱਕ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜਿਆ ਵਧਾਈਆਂ, ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣੀ ਆਈਆਂ, ਸ਼ਬਦੋ ਤਾਂ ਗਾਓ ਹਰੀ ਕੇਰਾ, ਮਨ ਜਿਨੀ ਵਸਾਇਆ, ਐ ਨਾਨਕ ਨੰਦ ਹੋਆ, ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ, ਤੂੰ ਸਦਾ ਰੂ ਹਰਨਾਲੇ,
ਹਰ ਨਾਰੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ, ਤਬ ਨਾ ਗਲਾ ਸਮਰਥ ਸਵਾਮੀ ਸੋ ਕਿਉਂ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰੂਪ ਹਰ ਨਾਲੇ, ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ, ਸਦਾ ਸਿਵ ਸਲਾਹ ਤੇਰੀ ਨਾ ਮਨ ਵਸਾਵੇ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਿਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾ ਮੇਰਾ ਆਧਾਰੂ ਸਾਚ ਨਾ ਉਧਾਰ ਮੇਰਾ, ਕਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨੀ ਇੱਛਾ ਸਭ ਬੁਝਾਈਆਂ ਸਦਾ ਕੁਰਬਾਨ ਕੀਤਾ ਗੁਰਵੇਟੋਂ ਜਿਸ ਦੀਆਂ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੂ ਸਾਚਾ ਨਾ ਮੇਰਾ ਆਧਾਰੂ, ਵਾਜੇ ਪਾਏ ਸਭ ਚਿਤ ਕਰ ਸਵਾਗੇ, ਕਰ ਸਵਾਗੇ ਸ਼ਬਦ ਵਾਜੇ ਕੱਲਾ ਚਿਤ ਕਰ ਤਾਰਿਆ, ਪਾਂਜ ਤੁਧ ਵਸਤ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਝ ਕੋ ਤੇ ਨਾ ਮਰ ਕੇ ਲਾਗੇ, ਕਹਿ ਨਾਨਕ ਤੈ ਸੁਖੁਆ ਚਿਤ ਕਰ ਆਨੰਦ ਵਾਜੇ, ਆਨੰਦ ਸੁਣੋ ਵੱਡ ਭਾਗਿਓ ਸਗਲ ਮਨੋਰਥ ਪੂਰੈ, ਪਾਰ ਬ੍ਰਹਮ ਪ੍ਰਭ ਪਾਇਆ ਪੁੱਤਰ ਸਗਲ ਬਸੂਰੈ, ਦੁਖ ਰੋਗ ਸੰਤਾ ਪਿਉਤਰੇ ਸੋਹਣੀ ਸੱਚੀ ਬਾਣੀ, ਸੰਤ ਸਾਜਨ ਪੇ ਸਰਸੈ ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨਿਤ ਕਹਿ ਤੇ ਪਵਿੱਤ ਸਤਿਗੁਰੁ ਰਹਿਆ ਪਰ ਪੂਰੇ, ਬਿਨਵੰਤ ਨਾਨ ਗੁਰ ਚਰਨ ਲਾਗੇ ਵਾਜੇ ਅਨਹਦ ਧੂਰੇ, ਸੁਣ ਤੇ ਪੁਨ ਕਹਿ ਤੇ ਪਵਿੱਤ ਸਤਿਗੁਰੁ ਰਹਿਆ ਪਰ ਪੂਰੇ, ਬਿਨਵੰਤ ਨਾਨ ਗੁਰ ਚਰਨ ਲਾਗੇ ਵਾਜੇ ਅਨਹਦ ਧੂਰੇ, ਮਦਾਵਣੀ ਮਹਲਾ ਪੰਜਵਾਂ, ਤਾਲ ਵਿਤਨ ਵਸਤੂ ਪਿਓ ਸਾਧ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਿਓ ਜਿਸ ਕਾ ਸਭ ਸੁਧਾਰੋ, ਜੇ ਕੋ ਖਾਵੇ ਜੇ ਕੋ ਪਹੁੰਚੇ ਤਿਸ ਕਾ ਹੋਏ ਉਦਾਰੋ, ਇਹ ਵਸਤ ਜੀ ਨਾ ਜਾਈ ਨਿਤ ਨਿਰਖ ਉਤਾਰੋ, ਤਮ ਸੰਸਾਰ ਚਰਨ ਲਗ ਤਰੀਐ ਤਬ ਨਾਨਕ ਬ੍ਰਹਮ ਪਸਾਰੋ, ਸਲੋਕ ਮਹਿਲਾ ਪੰਜਵਾਂ, ਤੇਰਾ ਕੀਤਾ ਜਾ ਤੋ ਨਾਈ ਮੈਨੋ ਜੋ ਕੀਤੋ ਹੋਈ, ਮੈਂ ਨਿਰਗੁਣ ਹਾਰੇ ਕੋ ਗੁਣ ਨਾਈ, ਆਪੇ ਤਰਸ ਪਿਓਈ ਤਰਸ ਪਿਆ ਮੈਂ ਰਾਮ ਤੇ ਹੋਈ, ਸਤਿਗੁਰ ਸਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਇਹ ਹਰਿਆ ਤਰਸ ਪਿਆ ਮੈਂ ਰਾਮ ਤੇ ਹੋਈ, ਸਤਿਗੁਰ ਸਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਇਹ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.
Oh,
Yeah,
Thank you.
ਸਮੇਂ ਖੜ ਕੇ ਗੁਰੂ ਦੇ ਚਰਨਾਂ ਵਿੱਚ ਜੁੜੇ ਹੋ, ਆਤਮਾ ਪਰਮਾਤਮਾ ਦੇ ਗੁਣ ਗਾਇਨ ਕਰ ਰਹੀ ਹੈ ਸਾਧ ਸੰਗਤ ਵਿੱਚ। ਭਗਤ ਫਰੀਦ ਜੀ ਦਾ ਵੈਰਾਗ, ਉਹਨਾਂ ਦੇ ਮਨ ਤਨ ਵਿੱਚ ਪਰਮਾਤਮਾ ਦਾ ਨਾਮ ਜਿਹੜਾ ਬਸ ਗਿਆ ਸੀ, ਉਸ ਪਰਵਰਦਿਗਾਰ ਦੇ ਦਰਸ਼ਨ ਲਈ ਉਹਨਾਂ ਦਾ ਮਨ ਜਿਹੜਾ ਹੈ ਵਿਆਕੁਲ ਹੋ ਗਿਆ, ਬੈਰਾਗ ਦੇ ਵਿੱਚ ਆ ਗਿਆ ਉਹਨਾਂ ਦਾ ਮਨ। ਤੇ ਸਾਨੂੰ ਵੀ ਇਸ ਸ਼ਬਦ ਤੋਂ ਸਿੱਖਿਆ ਮਿਲਦੀ ਹੈ ਕਿ ਅਸੀਂ ਵੀ ਆਪਣੇ ਮਨ ਨੂੰ ਉਸ ਪਰਮ ਪਰਮਾਤਮਾ ਦੇ ਨਾਮ ਦੇ ਨਾਲ ਜੋੜਨ ਦਾ ਯਤਨ ਕਰੀਏ। ਮਨ ਬੇਚੇ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਾਸ, ਉਸਦੇ ਸਭ ਕਾਰਜ ਰਾਸ ਹੁੰਦੇ ਹਨ ਜੋ ਮਨ ਕਰਕੇ
ਗੁਰੂ ਦੇ ਨਾਲ ਜੁੜਦਾ ਹੈ, ਗੁਰੂ ਦੀ ਆਗਿਆ ਦੇ ਵਿੱਚ ਆਪਣੇ ਜੀਵਨ ਨੂੰ ਢਾਲਦਾ ਹੈ, ਤੇ ਜਿਸ ਨੂੰ ਗੁਰੂ ਤੋਂ ਬਗੈਰ ਇੱਕ ਘੜੀ ਵੀ ਨਹੀਂ ਰਹਿ ਸਕਦਾ, ਐਸਾ ਜਿਸਦੇ ਹਿਰਦੇ ਵਿੱਚ ਵੈਰਾਗ ਬਣ ਆਇਆ ਉਸ ਪਰਮਾਤਮਾ ਦਾ, ਉਸਦਾ ਆਉਣਾ ਸਫਲ ਹੈ ਸੀ। ਮੈਂ ਅਰਦਾਸ ਕਰੀ ਸਾਡੇ ਤੇ ਮਿਹਰ ਕਰ ਸੱਚੇ ਪਾਤਸ਼ਾਹ, ਸਾਨੂੰ ਵੀ ਸੱਚਾ ਵੈਰਾਗ ਸੱਚੀ ਪ੍ਰੀਤ ਬਖਸ਼ਿਸ਼ ਕਰ, ਚੰਗੀ ਮਤ ਦੇ ਜਿਸਦੇ ਕਾਰਨ ਸਾਡੀ ਪ੍ਰੀਤ ਆਪ ਜੀ ਦੇ ਨਾਲ ਦ੍ਰਿੜਤਾ ਦੇ ਨਾਲ ਜੁੜੀ ਰਹੇ, ਜਿਸ ਤਰ੍ਹਾਂ ਦੀ ਪ੍ਰੀਤ ਜੀ ਬਖਸ਼ਿਸ਼ ਕਰਦੇ ਹੋ। ਆਪ ਜੀ ਦਾ ਕੀਰਤਨ ਸਤਿਕਾਰ ਕਰਦੇ ਹੋ, ਕੀਰਤਨ ਸਤਿਕਾਰ ਕਰਦੇ ਹੋ, ਗੁਰੂ ਪ੍ਰੇਮੀਆਂ ਵੱਲੋਂ ਕੀਰਤਨ ਸਤਿਕਾਰ ਕਰੀ, ਮਨੋਭਾਵਨਾ ਪੂਰੀ ਕਰਨੀ, ਪਰਿਵਾਰ ਸੁੱਖ ਸ਼ਾਂਤੀ ਸਤਿਕਾਰ ਦੀ ਸਹਾਇਤਾ ਕਰਨੀ, ਮਿਹਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਥਾ ਕਰ ਤੁਮ ਹੈ ਅਰਦਾਸ, ਜੀਓ ਪਿੰਡ ਸਭ ਤੇਰੀ ਦਾਸ, ਤੋ ਮਾਤ ਪਿਤਾ ਬਾਰਕ ਤੇਰੇ, ਤੁਮਰੀ ਕੀਰ ਪਾਵੇ ਰੁਖ ਗਨੇਰੇ, ਹੋਏ ਗਦਾਰੂਚੀ ਤੇਰੂਤਾ ਭਗਵੰਤ, ਸਗਲ ਸਮਗਰੀ ਤੁਮਰੇ ਸੁੰਦਰ ਧਾਰੀ, ਤੁਮੇ ਹੋਏ ਸੁਭਾਗਿਆਕਾਰੀ, ਤੁਮਰੀ ਗਤ ਮਿੱਤਰ ਸੁਣੀ ਦਾਸੀ, ਸਾਧਕ ਦਾਸ ਸਦਾ ਕੁਰਬਾਨੀ, ਤੁਮਰੀ ਗਤ ਮਿੱਤਰ ਤੁਮਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ।
ਵਾਹਿਗੁਰੂ ਜੀ ਅਰਦਾਸ ਸ੍ਰੀ ਕੁੰਤਾਲ ਸ੍ਰੀ ਵਾਹਿਗੁਰੂ ਜੀ ਫਤਿਹ ਸ੍ਰੀ ਭਗਤੀ ਜੀ ਸਹਾਇ ਬਾਸ ਸ੍ਰੀ ਭਗਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਸੰਨ ਗੋਤੀ ਸੁਣ ਕੇ ਗੁਰੂ ਨਾਨਕ ਲਈ ਤੇ ਆਏ ਸਰੰਗਰ ਗੁਰੂ ਤੇ ਅਰਦਾਸ ਰਾਮਦਾਸ ਹੋਈ ਸਹਾਇ ਹਰਜਨ ਹਰ ਗੋਬਿੰਦ ਨੂੰ ਸਿਮਰਿਆ ਰਾਏ ਸ੍ਰੀ ਆਇ ਕਿਸ ਚੰਗੀ ਜੀ ਜਿੱਥੇ ਸਭ ਰੁਕ ਜਾਏ ਤੇਈ ਬਹਾਦਰ ਸਿੰਘੀ ਤਾਂ ਲਾਉ ਦੇ ਤਾਰੇ ਤਾਏ ਸੁਖਾਈ ਹੋਏ ਤਾਏ ਦੁਖੋ ਸਭ ਖਾਈ ਹੋਏ ਸਾਹਿਬ ਸਭ ਪੰਜ ਦੀ ਪਾਵ ਜੋ ਗੁਰੂ ਗ੍ਰੰਥ ਸਾਹਿਬ ਜੀ ਪਾਵ ਦਰਸ਼ਨ ਦਾ ਉਚਾਰ ਬੋਲਣਾ ਜੀ ਪੰਜਾਬ ਪਿਆਰਿਆ ਬਹੁਤ ਸਾਰੇ ਚੱਲਦੀਆਂ ਕੱਲ ਮੁਕਤੀਆਂ ਹੱਥੀਆਂ ਚੁੱਕੀਆਂ ਚੁੱਕੀਆਂ ਜਿਹਨਾਂ ਨਾਮ ਦਿੱਤਾ ਵਰਤੀ ਚੱਕਿਆ ਦੀਪ ਚਲਾਏ ਦੀਪ ਪਾਏ ਦੇਖ ਕੇ ਅਰਜਿਤ ਕੀਤਾ ਆਪਣਾ ਪਿਆਰਿਆ ਸਿਆਰਿਆਂ ਸਿੱਖ ਮਨਸ ਕਮਾਈ ਦਾ ਧਿਆਨ ਤਰਬੋਲਣਾ ਜੀ ਜਿਹਨਾਂ ਆਸਣਾ ਚੁਣੀਆਂ ਸਭ ਦੇਸ਼ ਤੇ ਬਲ ਬਲ ਪਾਇ ਕੁਕੀਆਂ ਨਹੀਂ ਚੱਲੀਆਂ ਤੇ ਚੜੇ ਆਇਆ ਨਾਲ ਚਾਹ ਗਈ ਜੀ ਕੰਮ ਸਵਾਲਿਆ ਗਿਆ ਜਿੰਦੇ ਜੀ ਸਾਲਿਆ ਗਿਆ ਸਿੱਖੀ ਸਿਰ ਕੀਤਾ ਤੇ ਸਵਾਸਨ ਸੰਗ ਨਿਭਾਇਆ ਗੁਰਦੁਆਰਾ ਸਵਾਸ ਸੰਬੰਧੀ ਕੀਤੀਆਂ ਸਾਹਮਣੇ ਆ ਰਿਹਾ ਤੇਰਾ ਸ਼ਹੀਦ ਸਿੰਘਾਂ ਸੁਣੀ ਨਾਮ ਜਦੀ ਕਮਾਈ ਦਾ ਧਿਆਨ ਤਰਬੋਲਣਾ ਜੀ ਮਜਾ ਤਖਤਾ ਗੁਰਦੁਆਰਾ ਧਿਆਨ ਤਰਬੋਲਣਾ ਜੀ ਸ੍ਰੀ ਸਵਾਸ ਜੀ ਕੋ ਵਾਹਿਗੁਰੂ ਵਾਹਿਗੁਰੂ ਜੋਦੜੀ ਹੈ ਇਹ ਪਰੋਕਤਾ ਦਾਨ ਦੀ ਬਖਸ਼ਾ ਕਰੀ ਤੋ ਜੋ ਮਾਈ ਭਾਈ ਨਾਮ ਦੇ ਵਾਸਤੇ ਸਤਿ ਸੰਬਾਦ ਕੀ ਅਰਦਾਸ ਦੇ ਦਰ ਕੇ ਸਾਨੂੰ ਮਾਰਾ ਸਭਨਾਂ ਦੀ ਅਰਦਾਸ ਦਰ ਕੇ ਸੰਪਾਦ ਕੀ ਸਭਨਾਂ ਦੀ ਕਾਲੀ ਰਾਤ ਕਰੀ ਹਮ ਸੰਤ ਸਾਹਿਬਤਾ ਕਰੀ ਗਰੀਬ ਨਵਾਜ਼ ਨੂੰ ਬੀਬੀ ਸਤਪਾਲ ਕੋ ਜੀ ਅਰਦਾਸ ਦਰ ਕੀ ਕਰੇ ਗਰੀਬ ਨਵਾਜ਼ ਜੋ ਕੈਪਟਨ ਸੁਨ ਜੀ ਸਰਵ ਕੀ ਅਰਦਾਸ ਦਰ ਕੀ ਦੋਨੋਂ ਪਰਿਵਾਰ ਨੂੰ ਮਨੋ ਭਾਵਨਾ ਪੂਰੀ ਕਰੀ ਪਾਲ ਕੋ ਹਸਪਤਾਲ ਦੀ ਸਹਾਇਤਾ ਕਰੀ ਸੰਪਾਦ ਕਾ ਆਪ ਜੀ ਦਰ ਦੇ ਪ੍ਰੀਤ ਮਾਨ ਸੇਵਕ ਤੇ ਪਾਤਸ਼ਾਹ ਜੀ ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਤੇ ਚੌਕਾ ਕੋਮਲ ਬੋਝਾਏ ਤਾਰ ਤੇ ਦਾ ਖਾਲਸਾ ਪਾਵੇ ਸਾਰੇ ਤੇ ਪੰਜੇ ਸੰਤੋ ਤਾਰ ਤੇ ਦਾ ਖਾਲਸਾ ਅਰਜੁਨ ਸੱਚਾ ਪਾਤਸ਼ਾਹ ਤੇਰੀ ਸ਼ਾਨ ਸ਼ਾਹੋ, ਜਿਸ ਪਾਸ ਦਰਖੀਆਂ ਸੂਈ ਹੈ ਜਿਸ ਪਾਸ ਬੈਠਿਆ ਸੋਈਐ ਸਭ ਨਾਂ ਦਾ ਵੇਸਾ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਨ ਦੇ ਸ਼ਾਉ, ਜਿਸ ਪਾਸ ਬੈਠਿਆ ਸੋਈਐ ਸਭ ਨਾਂ ਦਾ ਵੇਸਾ। ਸਤਨਾਮ ਵਾਹਿਗੁਰੂ ਸਾਹਿਬ ਜੀ, ਤਨਾਸਰੀ ਮਹਲਾ ਪੰਜਵਾਂ, ਦੀਨ ਦਰਦ ਨਿਵਾਰ ਠਾਕੁਰ ਰਾਖੈ, ਜਨ ਕੀ ਆਪ ਤਰਨ ਤਾਰਨ ਹਰਨ ਦੁਖ ਨਾ ਸਕੇ ਵਿਆਪ, ਦੀਨ ਦਰਦ ਨਿਵਾਰ ਠਾਕਰ ਰਾਖੇ ਜਨ ਆਪ, ਤਰਨ ਤਾਰਨ ਹਰਨ ਦ ਦੁਖ ਨਾ ਸਕੇ ਬਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਜੈ, ਇਹ ਜਤਨ ਕਟ ਕਲ ਕਾਲ ਰਹਾਉ, ਆਦ ਅੰਤ ਦਿਆਲ ਪੂਰਨ, ਇਸ ਬਿਨਾ ਨਹੀਂ ਕੋਏ, ਜਨਮ ਮਰਨ ਨਿਵਾਰ ਹਰ ਜਪ, ਸਿਮਰ ਸਵਾਮੀ ਸੋਏ, ਵੇਦ ਸਿਮਰਤ ਕਥੇ ਸਾਸਤ, ਭਗਤ ਕਰੇ ਵਿਚਾਰ, ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਿਆਰ, ਚਰਨ ਕਮਲ ਆਧਾਰ ਜਨ, ਕਾ ਰਸ ਪੂੰਜੀ ਇਕ, ਤਾਣ ਮਨ
ਦੀ ਬਣ ਸੱਚਾ ਨਾਨਕ ਕੀ ਪ੍ਰਭ ਟੇਕ ਮੁਕਤ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਿਆਰ ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਇਕ ਤਾਣ ਮਾਣ ਦੀ ਬਣ ਸਾਚਾ ਨਾਨਕ ਕੀ ਪ੍ਰਭ ਟੇਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਚੀ ਵਾਹਨ ਲੱਗੀ ਪਾਰ ਬ੍ਰਹਮ ਸਨਾਈ ਜੋ ਗਿਰਦ ਮਾਰੀ ਰਾਮ ਕਾਰਿ ਨਾ ਪਾਇ ਸਾਨੂੰ ਪੂਰਾ ਪੇਟ ਹੈ ਜਿਨ ਬੰਦ ਬਣਾਈ ਨਾਮ ਨੂੰ ਮੁਖ ਦੀ ਇੱਕ ਲਿਵ ਲਾਇ ਰੱਖ ਲੈ ਤੈਨੂੰ ਰੱਖ ਨਾਰੇ ਸਭ ਦੇ ਆਤਮ ਦਾਈ ਕੋ ਨਾਨਕ ਕਿਰਪਾ ਦੇ ਸਾਈ ਉਹ ਨਾਨਕ ਕਿਰਪਾ ਦੇ ਸਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਗੁਰਦੀਪ ਕੀ ਮਹਿਲਾ ਪਹਿਲਾ ਇੱਕ ਕਾ ਸਤਿ ਸਾਥ ਜੇਕਰ ਕੀਰਤ ਆਖੀ ਕਰਤੇ ਕੋ ਹੋਏ ਵਿਚਾਰ ਜਿਤ ਕਰ ਗਾਉ ਸੋਇਲਾ ਸਿਵਰੋ ਸਿਰ ਜੁਮ ਹਾਰੋ ਤੁਮ ਗਾਓ ਮੇਰੇ ਨਿਰਭਉ ਕਾ ਸੋਇਲਾ ਓ ਵਾਹਿ ਜੀ ਸੋਰੇ ਸਦਾ ਸੁਖ ਹੋਇ ਰਾਵ ਨਿਤਨੇ ਜੀੜੇ ਸਮਾਲ ਨੀ ਦੇਖੇਗਾ ਦੇ ਹੁਨਹਾਰ ਤੇਰੇ ਨਾ ਨੀ ਕਿਮਤ ਨਾ ਪਵੇ ਤੇ ਦਾਤੇ ਕੌਣ ਸਮਾਰ ਸੰਬਸਾ ਲਿਖਿਆ ਮਿਲ ਕਰ ਪਾਉਣ ਦੇਵ ਜੀ ਉਹ ਸਜਣ ਸੀਸ ਹੈ ਜੋ ਹੈ ਸਾਹਿਬ ਸੁਮੇਲ ਕਰ ਕਰੇ ਹੋ ਪਹੁੰਚਾ ਸਦਾ ਹਰ ਸਿਮਰੀ ਨਾਨਕ ਸੇ ਦੇ ਅਮਰ ਰਾਗ ਆਸਾ ਮਹਿਲਾ ਪਹਿਲਾ ਛੇ ਕਰ ਛੇ ਗੁਰ ਛੇ ਉਪਦੇਸ਼ ਗੁਰ ਗੁਰੇ ਖੋਵੇ ਸਨੇ ਬਾਬਾ ਜੇ ਕਰ ਕਰਕੇ ਸਾਬੇ ਜੋ ਜੋ ਥੈ ਸੋਏ ਤਿਸ ਦੇ ਚਾਨਣ ਸਾਬੇ ਚਾਨਣ ਹੋਏ ਵਿਸਾਖੀ ਜੋਤ ਪ੍ਰਗਟ ਹੋਏ ਜਿਸ ਤਿਸ ਪਾਵੇ ਸੋ ਆਰਤੀ ਹੋਈ ਆਜ ਚਰਨ ਕਮਲ ਮਕਰਨ ਦੋਬਤ ਅੰਦਰ ਮੈਂ ਆਏ ਪਿਆ ਸਾ ਕਿਰਪਾ ਜਲ ਦੇ ਨਾਨਕ ਸਾਰਿਆਂ ਕੋ ਜਾਂਤੀ ਤੇਰੇ ਨਾਹੀ ਵਾਸਾ ਰਾ ਗੋੜੀ ਪੁਰ ਮਹਿਲਾ ਚੌਥਾ ਹਾਂ ਗੁਰੂ ਨਗਰ ਬੁ ਭਰਿਆ ਕਲ ਸਾਧੂ ਖੰਡਲ ਖੰਡ ਹੈ ਪੁਰ ਲਿਖੇ ਗੁਰ ਪਾਇਆ ਅਨ ਹਰ ਲਿਓ ਮੰਡਲ ਮੰਡ ਹੈ ਕਰ ਸਾਧੂ ਨੀ ਪੁਨ ਵੱਡਾ ਹੈ ਕਰ ਢੋਲੋ ਪੁਨ ਵੱਡਾ ਰਾਹੂ ਸਾਕ ਦਾ ਰਸਾ ਨੇ ਜਾਣੇ ਹਮ ਤਿਨੀ ਅੰਤਰੀ ਮੈਂ ਕੰਡਾ ਹੈ ਜਿਉਂ ਜਿਉਂ ਚਲੇ ਚੁਬੇ ਦੁਖ ਪਾਵੇ ਰਾਮ ਕਾਲ ਸਿਰ ਸਿਰ ਡੰਡਾ ਹੈ ਅਰਜਨ ਹਰਨ ਨਾਮ ਸੁਮਾਣੇ ਜਨ ਮਰਨ ਪੋਖੰਡ ਹੈ ਅਵਨਾਸੀ ਪੁਰ ਪਾਇਆ ਪਰਮੇਸ਼ਰ ਉਹ ਸੋਖ ਖੰਡ ਬ੍ਰਹਮੰਡ ਹੈ ਅੰਗਰੀ ਮਸਕੀਨ ਪ੍ਰਾਪਤ ਤੇਰੇ ਹਰ ਰਾਖ ਰਾਖ ਵੱਡ ਵੱਡ ਹੈ ਜਨ ਨਾਨਕ ਨਾਮ ਉਧਾਰ ਟੇਕ ਹੈ ਹਰ ਨਾਮੀ ਸੁਖਮੰਡ ਹੈ ਰਾਹ ਗੋੜੀ ਪੁਰ ਵੀ ਮੈਂ ਲੱਭਣਾ ਕਰੋ ਵੀ ਅੰਤੀ ਸੁਣ ਵੀ ਮੀਤਾ ਸੰਤ ਟਹਿਲ ਕੀ ਬੇਲਾ ਜਾਂ ਖੜ ਚਲੋ ਹਰ ਲਾਹਾ ਆਗੀ ਬਸਨ ਸਵੇਲਾ ਓਤ ਕਟੇ ਦਿਨ ਸੋ ਰਹਿਣਾ ਰੇ ਮਨ ਗੁਰ ਮਿਲਕਾ ਸਵਾਰੀ ਇਹ ਸੰਸਾਰ ਬੇਕਾਰ ਸੰਸੈ ਮੈਂ ਧਰਿਓ ਬ੍ਰਹਮ ਗਿਆਨੀ ਜਿਸੇ ਜਗਾਵੇ ਪਿਆਵੇ ਰਸ ਅਗਤ ਕਥਾ ਦਿਨ ਜਾਨੀ ਜਾਂ ਕੋ ਆਹੇ ਸੋਈ ਬਿਆਜੂ ਹਰ ਗੁਰ ਤੇ ਮਨੇ ਹੰਸੇਰਾ ਨਿਜ ਕਰ ਮੈਲ ਪਾਉ ਸੁਖ ਸਹਿਜੇ ਹੋਰ ਨ ਹੋਏ ਗੋ ਫੇਰ ਅੰਤਰ ਜਾਮੀ ਪੁਰਖ ਬਦਾਤੇ ਸਰਦਾ ਮਨ ਕੀ ਪੂਰੈ ਨਾਨਕ ਦਾਸ ਇਹ ਸੁਖ ਮਾਂਗੇ ਮੁਖ ਕਰ ਸੰਤਨ ਕੀ ਤੂਰੈ ਅੰਤਰ ਜਾਮੀ ਪੁਰਖ ਬਦਾਤੇ ਸਰਦਾ ਮਨ ਕੀ ਪੂਰੈ ਨਾਨਕ ਦਾਸ ਇਹ ਸੁਖ ਮਾਂਗੇ ਮੁਖ ਕਰ ਸੰਤਨ ਕੀ ਤੂਰੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਸਰ ਰਹਿ ਕੇ ਸਮੂਹ ਭਾਈ ਭਾਈ ਨੂੰ ਹਜ਼ੂਰੀ ਦਰਸ਼ਨ ਦੇਣ ਵਾਲੇ ਆਪ ਦਾ ਕੋਟਾਨ ਕੋਟ ਸ਼ੁਕਰ ਹੈ। ਇਸ ਵਿੱਚ ਆਪ ਜੀ ਖਾਲਸਾ ਸਾਹਿਬ ਦੀ ਸੇਵਾ ਕੀਤੀ ਹੈ, ਸੇਵਾ ਵਿਸਰਦੇ ਹੋਏ ਆਪ ਜੀ ਦਰਸ਼ਨ ਗੁਰੂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਕਰਦੀਆਂ ਹੋਣਗੀਆਂ। ਦਸੇ ਜਾਣ ਦੀ ਮਾਫ਼ ਨਾਲ ਸੁੱਤੇ ਸਪਸ਼ਟ ਬਾਣੀ ਭਰਨ ਦਾ ਬਲ ਬਖਸ਼ ਕਰਮਾ ਸੁੰਦਰ ਸੇਵਾ ਨੂੰ ਜਾਤ ਪ੍ਰਦਾਨ ਕਰੀ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਆਦਿ ਔਗੁਣ ਤੋਂ ਟਾਕ ਨਾ ਮੰਦੀ ਕਾਗਤਾ ਪਿਛਲੀ ਘੜੀਆਂ ਦੇਖੇ ਰਾਣੀ ਚਾਰ ਪੈਰ ਨੂੰ ਆਪ ਦੀ ਪਾਲਣ ਕੀ ਤੋਂ ਰਾਤਰੀ ਆਈ